ਇਹ ਇੰਥਾ ਹੋ ਗਈ ਹੈ। ਜਦੋਂ ਕਿ ਗੱਲ ਤਾਂ ਸਿੱਧੀ ਹੈ ਵੀ ਇਹ ਜਿਹੜੀ ਜਗ੍ਹਾ ਸੀਗੀ ਲਤੀਫਪੁਰਾ ਇੱਕ ਪਿੰਡ ਸੀ, ਇੱਥੇ ਮਸਜਿਦ ਵੀ ਹੈ। ਦੂਜੇ ਪਾਸੇ ਜਗਤਾਰ ਸਿੰਘ ਸੰਘੇੜਾ ਕਹਿ ਰਿਹਾ ਕਿ ਇਹ ਜਿਹੜੀ ਜਗ੍ਹਾ ਹੈ ਇਹਦੇ ਵੱਟੇ ਅਸੀਂ ਜਗ੍ਹਾ ਦਿੰਦੇ ਹਾਂ। ਮੰਨ ਲਓ ਉਹ ਵੀ ਜਗ੍ਹਾ ਸਰਕਾਰੀ ਹੈ ਅਤੇ ਮੰਨ ਲਓ ਇਹ ਵੀ ਜਗ੍ਹਾ ਸਰਕਾਰੀ ਸੀ, ਪਰ ਹੈ ਨਹੀਂ, ਆਪਾਂ ਮੰਨ ਲਈਏ ਵੀ ਇਹ ਸਰਕਾਰੀ ਹੈ। ਫਿਰ ਉਹ ਤਾਂ ਕਹਿੰਦੇ ਸਰਕਾਰੀ ਦੇ ਰਿਹਾ ਅਤੇ ਫਿਰ ਜੇ ਇਹ ਸਰਕਾਰੀ ਹੈ ਕਿਉਂ ਨਹੀਂ ਦਿੰਦੇ, ਇਹ ਘਰ ਕਿਉਂ ਢਾਏ ਇਹਨਾਂ ਦੇ? ਇਸ ਕਰਕੇ ਇਹ ਇੱਕ ਭੂ ਮਾਫੀਆ ਸੀਗਾ। ਇਹ ਹੈਗਾ ਸੀ 3567 ਨੰਬਰ ਬਾਏ, 168 ਹੈ, 71 ਹੈ, 71 ਹੈ। ਉਹਦੇ 'ਚ ਮਿੰਨ ਉਹ ਜਿਹੜੀ ਪੜੀ ਸੜਕ ਹੈ ਉਹਦੇ 'ਚੋਂ ਇਹਨਾਂ ਨੇ ਰਿਕੁਆਇਰ ਕਰ ਲਈ ਜ਼ਮੀਨ 2 ਕਿੱਲੇ ਅਤੇ 8 ਮਰਲੇ, ਉਹਦਾ ਕਬਜ਼ਾ ਲੈ ਲਿਆ। ਇਹ ਜਗ੍ਹਾ ਤਾਂ ਹੈ ਹੀ ਨਹੀਂ ਸੀ, ਇਹ ਬਿਲਕੁਲ ਝੂਠ ਬੋਲ ਰਹੇ ਆ, ਕੋਰਟ ਦੇ ਕੋਈ ਆਰਡਰ ਨਹੀਂ ਸੀਗੇ। ਲਤੀਫਪੁਰੇ ਦੀ ਦਾਸਤਾਨ ਦੇ ਵਿੱਚ ਇਹ ਜਿਹੜੀਆਂ ਤਸਵੀਰਾਂ ਨੇ ਹਰ ਇੱਕ ਨੂੰ ਭਾਵੁਕ ਕਰਦੀਆਂ ਨੇ। ਇੱਥੇ ਵੱਖ ਵੱਖ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਲੀਡਰ ਨੇ ਜਸਕਰਨ ਸਿੰਘ, ਕਾਹਨ ਸਿੰਘ ਵਾਲਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬੀਬੀ ਜੀ ਨਾਲ ਗੱਲਬਾਤ ਹੋਈ ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਕਿ ਜਦੋਂ ਸਾਡਾ ਇੱਥੇ ਮਲਬਾ ਚੁੱਕਿਆ ਜਾ ਰਿਹਾ ਸੀ ਉਦੋਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ, ਤਾਂ ਇੰਨਾ ਕੁ ਮਲਬਾ ਬਚ ਗਿਆ ਨਹੀਂ, ਉਹ ਵੀ ਲੈ ਜਾਂਦੇ। ਕਿਸਾਨ ਜਥੇਬੰਦੀਆਂ ਇੱਥੇ ਸਾਰੀਆਂ ਪਹੁੰਚੀਆਂ, ਆਪਣੇ ਅਕਾਲੀ ਦਲ ਅੰਮ੍ਰਿਤਸਰ ਦੇ ਸੁਖਜੀਤ ਸਿੰਘ ਡਰੋਲੀ ਵੀ ਪਹੁੰਚ ਗਏ ਸੀ, ਕਿਸਾਨ ਯੂਨੀਅਨ ਅੰਮ੍ਰਿਤਸਰ ਵੀ ਪਹੁੰਚ ਗਈ, ਕਿਸਾਨ ਯੂਨੀਅਨ ਬਾਗੀ ਵੀ ਪਹੁੰਚ ਗਈ ਸੀ। ਪਰ ਅਸਲ ਦੇ ਵਿੱਚ ਇਸ ਜਗ੍ਹਾ 'ਤੇ 9 ਤਰੀਕ ਨੂੰ ਤੜਕੇ 3 ਵਜੇ ਅਟੈਕ ਕਰਨਾ ਅਤੇ ਸਾਰਾ ਜਲੰਧਰ ਇੱਥੇ ਢੋ ਦੇਣਾ ਅਤੇ ਘਰਾਂ ਦੇ ਵਿੱਚ ਹੀ ਉਹਨਾਂ ਨੂੰ ਬੰਦੀ ਬਣਾ ਦੇਣਾ ਗੈਰ ਕਾਨੂੰਨੀ ਢੰਗ ਦੇ ਨਾਲ, ਇਹ ਜਿਹੜਾ ਇੱਥੇ ਜ਼ੁਲਮ ਕੀਤਾ ਹੈ ਇਹ ਇੰਥਾ ਹੋ ਗਈ ਹੈ। ਜਦੋਂ ਕਿ ਗੱਲ ਤਾਂ ਸਿੱਧੀ ਹੈ ਵੀ ਇਹ ਜਿਹੜੀ ਜਗ੍ਹਾ ਸੀਗੀ ਲਤੀਫਪੁਰਾ ਇੱਕ ਪਿੰਡ ਸੀ, ਇੱਥੇ ਮਸਜਿਦ ਵੀ ਹੈ। ਜਦੋਂ ਦੇਸ਼ ਦੀ ਵੰਡ ਹੋਈ ਤਾਂ ਉਸ ਵਕਤ ਲਤੀਫਪੁਰੇ ਦੇ ਲੋਕ ਪਾਕਿਸਤਾਨ ਚਲੇ ਗਏ ਅਤੇ ਪਾਕਿਸਤਾਨੋਂ ਜਿਹੜੇ ਲੋਕ ਆਏ ਸੀ ਆਪਣੇ ਧਰਮ ਨੂੰ ਪਿਆਰ ਕਰਕੇ ਆਏ ਸੀਗੇ, ਆਪਣੇ ਰਿਸ਼ਤੇਦਾਰ ਸਾਕ ਸੰਬੰਧੀ ਬੜੇ ਉੱਥੇ ਰਹਿ ਗਏ ਆ, ਆਪਣੇ ਘਰ ਬਾਰ ਛੱਡ ਕੇ ਜਦੋਂ ਇੱਥੇ ਆ ਗਏ, ਇੱਥੇ ਆ ਕੇ ਵੱਸ ਗਏ। ਅਤੇ ਦੂਜੇ ਪਾਸੇ ਜਦੋਂ ਇਹ ਆ ਕੇ ਵੱਸ ਗਏ ਤਾਂ ਲਤੀਫਪੁਰੇ ਦੇ ਲੋਕ ਤਾਂ ਉੱਥੇ ਵੱਸੇ ਹੋਏ ਆ, ਜਿਹੜੇ ਪਾਕਿਸਤਾਨ 'ਚ ਉਹਨਾਂ ਨੂੰ ਤਾਂ ਜਾੜਿਆ ਨਹੀਂ। ਇਹ ਜਿਹੜੇ ਲੋਕ ਕਿੱਥੋਂ ਆਏ ਆ ਇਹ ਮੈਨੂੰ ਇਹ ਦੱਸੋ ਵੀ, ਆਪਾਂ ਜੇ ਸੀਰੀਅਸ ਸੋਚੀਏ ਵੀ ਇਹ ਜਗ੍ਹਾ 13 ਅਗਸਤ 1947 ਨੂੰ ਇਹ ਜਗ੍ਹਾ ਇੰਡੀਅਨ ਸਟੇਟ ਦੀ ਤਾਂ ਹੈ ਹੀ ਨਹੀਂ ਸੀ, ਇਹ ਜਗ੍ਹਾ 13 ਅਗਸਤ 1947 ਸੀ ਅੰਗਰੇਜ਼ ਰਾਜ ਦਾ ਹਿੱਸਾ ਸੀ, ਅਤੇ ਉਦੋਂ ਪਹਿਲਾਂ ਇਹ ਹਿੱਸਾ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਸਰਦਾਰ ਬਘੇਲ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਹਿੱਸਾ ਸੀ। ਪਰ ਇੰਡੀਅਨ ਦਾ ਜਿਹੜਾ ਕੰਸਟੀਟਿਊਸ਼ਨ ਹੈ ਇਹ 1947 'ਚ ਆ ਗਏ, ਇੰਡੀਆ ਦਾ ਕੰਸਟੀਟਿਊਸ਼ਨ 1950 ਦੇ ਵਿੱਚ ਲਾਗੂ ਹੋਇਆ। ਫਿਰ ਮੈਨੂੰ ਅੱਜ ਤੱਕ ਇਹ ਸਾਰੇ ਦੱਸਣ, ਆਧਾਰ ਕਾਰਡ ਇਹਨਾਂ ਦੇ, ਰਾਸ਼ਨ ਕਾਰਡ ਇਹਨਾਂ ਦੇ, ਬਿਜਲੀ ਦੇ ਬਿੱਲ ਇਹਨਾਂ ਦੇ, ਪਾਣੀ ਦੇ ਬਿੱਲ ਇਹਨਾਂ ਦੇ, ਸੀਵਰੇਜ ਦੇ ਬਿੱਲ ਇਹਨਾਂ ਦੇ, ਇਹ ਇਹਨਾਂ ਦਾ ਜਿਹੜਾ ਕੁਝ ਘਰਾਂ ਦੀਆਂ ਰਜਿਸਟਰੀਆਂ ਇਹਨਾਂ ਦੀਆਂ ਹੋਈਆਂ, ਅਤੇ ਜਿਹੜਾ ਇੱਥੋਂ ਦਾ ਜਿਹੜਾ ਨਗਰ ਕੌਂਸਲ ਦਾ ਰਿਕਾਰਡ ਇੱਥੇ ਰਿਹਾ, 3 ਪੀੜ੍ਹੀਆਂ ਇੱਥੇ ਲੰਘ ਗਈਆਂ, ਵਿਆਹ ਇੱਥੇ ਹੋਏ, ਸ਼ਾਦੀਆਂ ਇੱਥੇ ਹੋਈਆਂ, ਪੜ੍ਹਾਈਆਂ ਇੱਥੇ ਹੋਈਆਂ,
ਜਿਹੜੇ ਫੌਜ ਦੇ ਵਿੱਚ ਵੀ ਕੁਝ ਪਰਿਵਾਰ ਭਰਤੀ ਹੋਏ ਆ, ਸਾਰਾ ਕੁਝ ਇੱਥੇ ਆ। ਤੇ ਫਿਰ ਦੱਸੋ ਵੀ ਇੰਪਰੂਵਮੈਂਟ ਟਰੱਸਟ ਕਹਿ ਰਿਹਾ ਕਿ ਜਗ੍ਹਾ ਮੇਰੀ ਹੈ, ਤੇ ਇੰਪਰੂਵਮੈਂਟ ਟਰੱਸਟ ਤੋਂ ਹੋਂਦ 'ਚ ਨਹੀਂ ਆਇਆ ਸੀ। ਉਦੋਂ ਇੰਪਰੂਵਮੈਂਟ ਟਰੱਸਟ 'ਚ ਹੋਂਦ 'ਚ ਨਹੀਂ ਸੀ। ਮੰਨ ਲਓ ਬੰਦਾ 30 ਸਾਲ ਤੋਂ ਬੈਠਾ ਹੋਵੇ, ਅਤੇ 30 ਸਾਲ ਤੋਂ ਤਾਂ ਵੈਸੇ ਹੀ ਉਹਦਾ ਮਾਲਕ ਬਣ ਜਾਂਦਾ। ਦੂਜੇ ਪਾਸੇ ਫਰਜ਼ ਕਰੋ ਤੁਸੀਂ ਮੈਂ ਇੱਥੋਂ 1 ਕਿੱਲਾ ਜ਼ਮੀਨ ਖਰੀਦ ਲਈ ਹੈ, ਅਤੇ ਮੇਰੇ ਮੈਂ 1 ਕਿੱਲਾ ਤੁਹਾਨੂੰ ਜ਼ਮੀਨ ਦਿੱਤਾ, ਜੇ ਤੁਸੀਂ 12 ਸਾਲ ਕਬਜ਼ਾ ਨਹੀਂ ਲੈਂਦੇ, ਤਾਂ ਫਿਰ ਇਹਦਾ ਮਤਲਬ ਮੈਂ ਉਹਦਾ ਮਾਲਕ ਹਾਂ। ਦੂਜੇ ਪਾਸੇ ਜਦੋਂ ਰਿਕੁਆਇਰ ਕਰਦੇ ਜ਼ਮੀਨ ਜਿੱਥੇ ਖੂਹ ਹੋਵੇ, ਜਿੱਥੇ ਘਰ ਹੋਣ, ਜਿੱਥੇ ਬਾਗ ਹੋਵੇ, ਉਹ ਰਿਕੁਆਇਰੀ ਨਹੀਂ ਹੋ ਸਕਦੀ। ਇੱਥੇ ਘਰ ਵੀ ਸੀਗੇ, ਇੱਥੇ ਆਪਣੇ ਟੂਟੀਆਂ ਵੀ ਸੀਗੀਆਂ, ਅਤੇ ਦਰਖਤ ਇੱਕ ਵਾਰੀ ਇੱਥੇ ਦਰਖਤ ਕਿਸੇ ਨੇ ਵੱਢਤਾ, ਅਤੇ ਉਹ ਨਗਰ ਕਾਰਪੋਰੇਸ਼ਨ ਵਾਲਾ ਆ ਗਿਆ, ਕਹਿੰਦੇ ਵੀ ਦਰਖਤ ਕਿਉਂ ਵੱਢਤਾ, ਅਤੇ ਹੁਣ ਦਰਖਤ ਪੱਟਣ ਦੀ ਕੋਈ ਮਨਜ਼ੂਰੀ ਲਈ ਹੈ। ਇਸ ਕਰਕੇ ਇਹ ਜਦੋਂ ਜਗ੍ਹਾ ਹੀ ਇੰਨੀ ਇਹਨਾਂ ਦੀ ਸੀ। ਦੂਜੇ ਪਾਸੇ ਜਗਤਾਰ ਸਿੰਘ ਸੰਘੇੜਾ ਕਹਿ ਰਿਹਾ ਕਿ ਇਹ ਜਿਹੜੀ ਜਗ੍ਹਾ ਹੈ ਇਹਦੇ ਵੱਟੇ ਅਸੀਂ ਜਗ੍ਹਾ ਦਿੰਦੇ ਹਾਂ, ਕਿੱਥੇ ਕਹਿੰਦੇ ਵੀ 2 ਕਮਰੇ ਦਿੰਦੇ ਹਾਂ ਅਤੇ 1 ਲੌਬੀ ਦਿੰਦੇ ਹਾਂ। ਮੰਨ ਲਓ ਉਹ ਵੀ ਜਗ੍ਹਾ ਸਰਕਾਰੀ ਹੈ, ਅਤੇ ਮੰਨ ਲਓ ਇਹ ਵੀ ਜਗ੍ਹਾ ਸਰਕਾਰੀ ਸੀ, ਪਰ ਹੈ ਨਹੀਂ, ਆਪਾਂ ਮੰਨ ਲਈਏ ਵੀ ਇਹ ਸਰਕਾਰੀ ਹੈ। ਫਿਰ ਉਹ ਤਾਂ ਕਹਿੰਦੇ ਸਰਕਾਰੀ ਦੇ ਰਹੇ ਹਾਂ, ਅਤੇ ਫਿਰ ਜੇ ਸਰਕਾਰੀ ਹੈ ਕਿਉਂ ਨਹੀਂ ਦਿੰਦੇ, ਇਹ ਕਰਕੇ ਉਹ ਢਾਏ ਇਹਨਾਂ ਦੇ। ਇਸ ਕਰਕੇ ਇਹ ਇੱਕ ਭੂ ਮਾਫੀਆ ਸੀਗਾ, ਉਹ ਇਹਦੇ 'ਤੇ ਸਾਰਾ ਕੰਟਰੋਲ ਕਰਨਾ ਚਾਹੁੰਦੇ ਸੀ। ਇਹਦੀ ਕੀਮਤ ਇਸ ਟਾਈਮ ਬਾਜ਼ਾਰੀ ਕੀਮਤ 150 ਕਰੋੜ ਰੁਪਈਆ ਹੈ, ਹੁਣ 600 ਕਰੋੜ ਰੁਪਈਆ ਹੈ। ਇਹ ਹੈਗਾ ਸੀ 3567 ਨੰਬਰ ਬਾਏ, 1 68 ਹੈ, 1 69 ਹੈ, 1 71 ਹੈ। ਉਹਦੇ 'ਚ ਮਿੰਨ ਉਹ ਜਿਹੜੀ ਪੜੀ ਸੜਕ ਹੈ ਉਹਦੇ 'ਚੋਂ ਇਹਨਾਂ ਨੇ ਰਿਕੁਆਇਰ ਕਰ ਲਈ ਜ਼ਮੀਨ 2 ਕਿੱਲੇ 'ਤੇ 8 ਮਰਲੇ, ਉਹਦਾ ਕਬਜ਼ਾ ਲੈ ਲਿਆ। ਇਹ ਜਗ੍ਹਾ ਤਾਂ ਹੈ ਹੀ ਨਹੀਂ ਸੀ। ਇਸ ਕਰਕੇ ਇਹਦੇ ਵਿੱਚ ਸਾਡੀਆਂ 3 ਮੀਟਿੰਗਾਂ ਹੋ ਗਈਆਂ ਬੈਠ ਕੇ, ਅਸੀਂ ਕਿਹਾ ਜਗ੍ਹਾ ਵਿਖਾਓ ਬਈ, ਇਹ ਜਗ੍ਹਾ ਜੇ ਰਿਕੁਆਇਰ ਕਦੋਂ ਕੀਤੀ ਹੈ, ਕਿਹੜੇ ਸਨ 'ਚ ਕੀਤੀ ਹੈ, ਕਿਹੜੇ ਕਿਹੜੇ ਬੰਦੇ ਨੂੰ ਪੈਸੇ ਦਿੱਤੇ ਆ, ਇਹ ਜੇ ਪੈਸੇ ਬੰਦੇ ਨਹੀਂ ਜਿਉਂਦੇ ਤਾਂ ਕਿਹਦੇ ਖਾਤੇ 'ਚ ਪੈਸੇ ਆ, ਉਹ ਜਵਾਬ ਹੀ ਨਹੀਂ ਦੇ ਸਕੇ। ਇਸ ਕਰਕੇ ਇਹ ਜਗ੍ਹਾ ਇੱਥੋਂ ਦੇ ਲੋਕਾਂ ਦੀ ਸੀਗੀ, ਅਤੇ ਇਹ ਲੋਕਾਂ ਨੂੰ ਜਾਣ ਬੁੱਝ ਕੇ ਇੱਕ ਪੋਲਿਸੀ ਦੇ ਤਹਿਤ ਉਜਾੜਿਆ। ਹੁਣ ਪਾਕਿਸਤਾਨ ਤੋਂ ਉੱਜੜ ਕੇ ਆਏ ਆ, ਮੰਨ ਲਓ ਦੂਜੇ ਪਾਸੇ ਆ, ਜਦੋਂ ਇਹਨਾਂ ਨੇ ਪਾਕਿਸਤਾਨ ਤੋਂ ਉੱਜੜ ਕੇ ਆ ਗਏ ਅਤੇ ਫਿਰ ਇਹਨੂੰ ਕਿਤੇ ਵਸਾਉਣਾ ਸੀ, ਫਿਰ ਸਰਕਾਰ ਜਵਾਬ ਦੇਵੇ, ਫਿਰ ਪਾਕਿਸਤਾਨ 'ਚੋਂ ਉੱਜੜਿਆ ਆਇਆਂ ਨੂੰ ਫਿਰ ਇਹਦਾ ਮਤਲਬ 75 ਸਾਲ ਤੋਂ ਉਹਨੂੰ ਕੋਈ ਜਗ੍ਹਾ ਹੀ ਨਹੀਂ ਮਿਲੀ। ਦੂਜੇ ਪਾਸੇ ਜਲੰਧਰ ਦੇ ਵਿੱਚ ਇੱਕ ਦਫ਼ਤਰ ਹੈ, ਦਫ਼ਤਰ ਹੈਗਾ ਕਲੇਮ ਵਾਲਾ, ਜਦੋਂ ਪਾਕਿਸਤਾਨ 'ਚੋਂ ਜਿਹੜੇ ਉੱਜੜ ਕੇ ਆਏ ਸਾਰਾ ਰਿਕਾਰਡ ਆ ਗਿਆ, ਜਿਹੜੇ ਉੱਧਰ ਚਲੇ ਗਏ ਕਲੇਮ ਦੇ ਮੁਤਾਬਕ ਵੀ ਇਹਨਾਂ ਦਾ ਰਾਈਟ ਮਿਲਦਾ ਸੀ। ਪਰ ਜਸਕਰਨ ਜੀ, ਜਿਸ ਤਰ੍ਹਾਂ ਦੇ ਨਾਲ ਸਰਕਾਰ ਕਹਿੰਦੀ ਕਿ ਕੋਰਟ ਦੇ ਆਰਡਰ ਸੀ, ਅਤੇ ਅਦਾਲਤਾਂ ਮਾਣਯੋਗ ਨੇ, ਅਦਾਲਤਾਂ ਦੇ ਹੁਕਮ ਸਾਰੀਆਂ ਸਰਕਾਰਾਂ ਸਿਰ ਮੱਥੇ ਲੈਂਦੀਆਂ ਨੇ, ਸੋ ਅਦਾਲਤ ਦੇ ਹੁਕਮ ਤੋਂ ਬਾਅਦ ਇਸ ਕਰਕੇ ਇਸ ਏਰੀਏ ਨੂੰ ਹਟਾਇਆ ਗਿਆ। ਨਹੀਂ, ਇਹ ਬਿਲਕੁਲ ਝੂਠ ਬੋਲ ਰਹੇ ਆ, ਕੋਰਟ ਦੇ ਕੋਈ ਆਰਡਰ ਨਹੀਂ ਸੀਗੇ। ਗੱਲ ਇਹ ਸੀਗੀ, ਪਹਿਲਾਂ ਇਹ 2012 'ਚ ਕੋਈ 2 ਫਰੀਕਾਂ ਨੇ ਕੇਸ ਪਾਇਆ ਸੀ, ਹਾਰ ਗਏ ਸੀ। ਉਦੋਂ ਬਾਅਦ ਫਿਰ 10 ਫਰਵਰੀ 2014 ਨੂੰ ਸੂਰਿਆਕਾਂਤ ਜੱਜ ਨੇ ਇੱਕ ਫੈਸਲਾ ਕੀਤਾ ਸੀ, ਡਿਮੋਲੇਸ਼ਨ ਅਤੇ ਡਿਮਾਰਕੇਸ਼ਨ ਕਰੋ। ਉਹਨੇ ਕਿਹਾ ਸੀ ਡਿਮੋਲੇਸ਼ਨ ਨਹੀਂ ਹੋਣੀ ਚਾਹੀਦੀ, ਇਹਦੀ ਡਿਮਾਰਕੇਸ਼ਨ ਕਰੋ। ਜਦੋਂ ਕਿ ਇਹ ਆਰਡਰ ਜਿਹੜੀ 2 ਧਿਰਾਂ ਰਲੀਆਂ ਸੀਗੀਆਂ ਉਹ ਇਹਨਾਂ ਦੇ ਮਾਫੀਏ ਦੇ ਬੰਦੇ ਸੀ, ਇੱਕ ਨੇ ਪਾਤਾ, ਉਹਨਾਂ ਨੇ ਇਹ ਕੇਸ ਪਾਤਾ ਕਿ ਸਾਨੂੰ 120 ਫੁੱਟ ਸੜਕ ਚਾਹੀਦੀ ਹੈ, 60 ਫੁੱਟ ਹੈ, ਸਾਨੂੰ ਸੜਕ ਲੈ ਕੇ ਦਿਓ। ਦੋਨੇ ਇਹਨਾਂ ਦੀ ਧਿਰਾਂ ਸੀ, ਹੈਂ, ਇੱਕ ਨੇ ਲੜਿਆ ਨਹੀਂ, ਅਤੇ ਉਹ ਕੇਸ ਜਿਹੜਾ ਕਹਿੰਦੇ ਹਾਈ ਕੋਰਟ ਨੇ ਆਰਡਰ ਦਿੱਤੇ, ਹਾਈ ਕੋਰਟ ਨੇ ਆਰਡਰ ਦਿੱਤੇ, ਲੋਕਾਂ ਨੂੰ ਹਾਈ ਕੋਰਟ ਵੱਡੀ ਨਹੀਂ ਹੁੰਦੀ, ਲੋਕ ਵੱਡੇ ਹੁੰਦੇ। ਤੁਸੀਂ ਦੇਖਿਆ ਪਿੱਛੇ ਜੇ ਬਲਵੰਤ ਸਿੰਘ ਰਾਜਵਾਣਾ, ਦਵਿੰਦਰ ਪਰ ਭੁੱਲਰ, ਉਹਨੂੰ ਫਾਂਸੀ ਦੇ ਹੁਕਮ ਹੋ ਗਏ ਆ,
ਫਾਂਸੀ ਅਤੇ ਸੈਸ਼ਨ ਕੋਰਟ ਨੇ ਕਿਹਾ ਫਾਂਸੀ, ਉਸ ਤੋਂ ਬਾਅਦ ਹਾਈ ਕੋਰਟ ਨੇ ਵੀ ਕਿਹਾ ਫਾਂਸੀ, ਉਦੋਂ ਬਾਅਦ ਸੁਪਰੀਮ ਕੋਰਟ ਨੇ ਕਿਹਾ ਫਾਂਸੀ, ਰਿਵਿਊ ਪਟੀਸ਼ਨ ਫਾਂਸੀ, ਪ੍ਰੈਜੀਡੈਂਟ ਕਹਿੰਦੇ ਫਾਂਸੀ, ਸਾਡਾ ਜਥੇਦਾਰ ਵੀ ਕਹਿੰਦਾ ਗਿਆਨੀ ਗੁਰਭਜਨ ਦੇ ਦਿਉ ਫਾਂਸੀ, ਹੈ ਮੈਂ ਤੁਹਾਨੂੰ ਦੇ ਦੂੰਗਾ, ਸਰੋਪਾ ਵੀ ਦੇਊਂਗਾ, ਜਕਾਰਾ ਛੱਡ ਕੇ ਚੜ੍ਹ ਜੀ। ਅਤੇ ਫਿਰ ਪੰਥਕ ਜਥੇਬੰਦੀਆਂ ਲੁਧਿਆਣੇ ਮੀਟਿੰਗ ਕੀਤੀ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਸਾਰਿਆਂ ਨੇ, ਅਤੇ ਫਿਰ ਅਸੀਂ ਕਿਹਾ ਇੱਕ ਮਾਰਚ ਕਰਾਂਗੇ ਅਸੀਂ ਅਕਾਲ ਤਖਤ ਸਾਹਿਬ ਤੋਂ, ਇੱਕ ਰੱਖਾਂਗੇ ਦਮਦਮਾ ਸਾਹਿਬ ਤੋਂ, ਇੱਕ ਅਨੰਦਪੁਰ ਸਾਹਿਬ ਤੋਂ, ਇਹ ਮਾਰਚ ਕਰਕੇ ਚੱਲਾਂਗੇ ਜੇਲ੍ਹ ਨੂੰ। ਸਾਨੂੰ ਫੜ ਲਿਆ ਪ੍ਰਧਾਨ ਸਾਹਿਬ ਅਤੇ ਸਾਨੂੰ ਫੜ ਲਿਆ ਕਿੱਥੇ, ਸਾਨੂੰ ਤੁਹਾਨੂੰ ਤਾਂ ਜੇਲ੍ਹ 'ਚ ਬਠਿੰਡੇ। ਅਤੇ ਫਿਰ 27 ਤਰੀਕ ਨੂੰ ਫਾਂਸੀ ਰੱਦ ਹੋ ਗਈ। ਫਿਰ ਸੁਪਰੀਮ ਕੋਰਟ, ਹੁਣ ਸੁਪਰੀਮ ਕੋਰਟ ਕਹਿ ਰਹੀ ਇਸ ਵੇਲੇ ਕੱਢ ਦਿਉ, ਅਤੇ ਪੰਜਾਬ ਦੇ ਲੋਕਾਂ ਨੇ ਨਹੀਂ ਹੁਣ ਕੱਢੀ ਨਹੀਂ। 3 ਕਾਲੇ ਕਾਨੂੰਨ ਲਾਗੂ ਹੋਏ ਸੀ, ਅਤੇ ਉਹ ਫਿਰ ਨਾ ਤਾਂ ਸੁਪਰੀਮ ਕੋਰਟ ਕਹਿੰਦੀ ਸੀ ਵੀ ਆ ਜਾਓ ਸਾਡੇ 'ਚ, ਉਹ ਕਹਿੰਦੇ ਨਾ ਰੱਦ ਕਰੋ ਜਿਹੜੀ ਚੀਜ਼ ਅਸੀਂ ਮੰਗੀ ਨਹੀਂ, ਇਹਨਾਂ ਨੇ ਕਿਹੜਾ ਕਿਹਾ ਸਾਡੇ ਘਰ ਢਾ ਦਿਓ। ਇਸ ਕਰਕੇ ਇਹ ਜਿਹੜਾ ਹੋਇਆ ਧੱਕਾ, ਜਦੋਂ ਜਗ੍ਹਾ ਹੀ ਇਹਨਾਂ ਦੀ ਨਹੀਂ, ਇਸ ਕਰਕੇ ਹਾਈ ਕੋਰਟ ਦੇ ਹੁਕਮ ਜੋ ਕਹਿੰਦੇ ਇਹਦੇ 'ਤੇ ਲਾਗੂ ਨਹੀਂ ਹੁੰਦੇ। ਆਹ ਹੁਣ ਗਏ ਅਸੀਂ ਐਸ ਸੀ ਕਮਿਸ਼ਨ ਦਾ ਨੇ ਬੁਲਾਇਆ ਸੀ, ਉੱਥੇ ਰਿਕਾਰਡ ਹੀ ਨਹੀਂ ਪੇਸ਼ ਕਰ ਸਕੇ। ਇਸ ਕਰਕੇ ਇਹ ਗੈਰ ਕਾਨੂੰਨੀ ਢੰਗ ਨਾਲ ਕੀਤੇ ਹੈ, ਅਤੇ ਇਹ ਜਿਹੜੀ ਜਗ੍ਹਾ ਇਹਨਾਂ ਦੀ ਹੈ, ਅਤੇ ਸਾਰਿਆਂ ਦੀ ਮੰਗ ਆ ਕਿ ਇੱਥੇ ਬਣਨੇ ਚਾਹੀਦੇ ਆ। ਅਸੀਂ 30 ਦਿਨਾਂ ਤੋਂ ਲਗਾਤਾਰ ਜਥੇਬੰਦੀਆਂ ਬੈਠੀਆਂ, ਅਤੇ ਅਸੀਂ ਉਨ੍ਹਾਂ ਚਿਰ ਲੜਾਈ ਲੜਾਂਗੇ ਜਿੰਨਾ ਚਿਰ ਇਹਨਾਂ ਨੂੰ ਇਸ ਜਗ੍ਹਾ 'ਤੇ ਮਕਾਨ ਨਹੀਂ ਮਿਲਦੇ, ਇਹ ਰਾਈਟ ਬਣਦਾ ਇਹਨਾਂ ਦਾ। ਸੋ ਲਤੀਫਪੁਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਨੇ, ਜਿਹੜੇ ਸਾਥ ਦੇਣ ਲਈ ਪਹੁੰਚੇ ਨੇ ਉਹ ਵੀ ਇੱਥੇ ਰਾਤਾਂ ਕੱਟ ਰਹੇ ਨੇ ਤੰਬੂਆਂ ਦੇ ਵਿੱਚ, ਅਤੇ ਜਿਨ੍ਹਾਂ ਦੇ ਘੱਟ ਰਹੇ ਨੇ ਉਹਨਾਂ ਨੇ ਤਾਂ ਕੱਟਣੀਆਂ ਹੀ ਕੱਟਣੀਆਂ ਨੇ।